ਜਦੋਂ ਮੈਂ ਪਹਿਲੇ ਦਿਨ ਕਰਿਆਨੇ ਦੀਆਂ ਦੁਕਾਨਾਂ ਜਾ ਕੇ ਖੁਲਵਾਈਆਂ ਸੀ ਮਜਬੂਰੀ 'ਚ ਮੈਨੂੰ ਨਿਕਲਣਾ ਪਿਆ ਕੁਛ ਕੌਂਸਲਾਂ ਦੇ ਘਰ ਲੋਕ ਗਏ ਉਹਨਾਂ ਨੂੰ ਖਾਣੇ ਦੀ ਜ਼ਰੂਰਤ ਸੀ ਔਰ ਪਰਪਸ ਡਿਫੀਟ ਹੁੰਦਾ ਸੀ ਜਿਹੜਾ ਮਕਸਦ ਹੈ ਲੋਕਡਾਊਨ ਦਾ ਉਹ ਹਾਰਦਾ ਸੀ ਜੇ ਲੋਕ ਸੜਕਾਂ 'ਤੇ ਉਤਰੇ ਆਉਂਦੇ ਇਸ ਔਖੀ ਘੜੀ ਦੇ ਵਿੱਚ ਜਿਹੜਾ ਮੇਰੇ ਇਮਾਨ ਦੇ ਉੱਤੇ ਜਿਹੜਾ मेरी ईमानदारी दे उत्ते लोगों ने विश्वास किया मैं तुहानू दस नहीं सकता लाइन ला के लोगों ने किसी ने 5 लाख किसी ने 10 लाख किसी ने 3 लाख किसी ने 4 लाख 5 पैसे नहीं खर्चे होने 11 बेलियां ने और साडी टीम जिदे विच सोनू जिदे विच मैं जे नाम ना लवा सोडी गौरव है जी संदीप इन्हां लोगों ने पल्यों 10-10, 15-15 लाख हालांकि मैं तुहानू ये दस दिना कि जिहड़ा मैनू एक्यूप्रेशर करन वाला ना उहदी 15,000 तनखा 25,000 पल्यों पा के उहने दे तो पंजाब दे विच जिहड़ी इह लंगर दी प्रथा पंजाब दे लोगों की आस्था पंजाब दे लोगों की वंड छकण की जिहड़ी भावना है मैं उहनू सलाम करदा पंजाब की सियासत की गल होवे अते नवजोत सिंह सिद्धू का जिक्र ना होवे ए हो ही नहीं सकता अमृतसर तो कांग्रेस के विधायक अते साबका कैबिनेट मंत्री नवजोत सिंह सिद्धू तो बिना पंजाब की सियासत अधूरी जापती है 2019 दी लोकसभा चोणां तो बाद सिद्धू ने कैबिनेट तो अस्तीफा दे दिता अते एक्टिव पॉलिटिक्स तो दूर ही रहे दसिया जा रहा है कि सिद्धू अपने सलाहकारां दी सलाह ते ही काम कर रहे ने अते ओह इन्ना समा एक्टिव पॉलिटिक्स तो दूर रहे करीब 1 साल बाद नवजोत सिंह सिद्धू बीते दिन अमृतसर विखे मीडिया नाल रूबरू होए जदों उन्हां अपने हलके दे म्यूनसिपल काउंसलरां नूं अपने अपने वार्ड दे जरूरतमंदां तक राशन वंडन दा उपराला कीता तालाबंदी अते कर्फ्यू दौरान नवजोत सिंह सिद्धू ने मीडिया नाल गलबात करदिआं दस्सिआ कि इह सारा राशन उन्हां वल्लों दानियां दी मदद नाल वंडिआ जा रिहा है इस तरह कि दुनिया दा सब तों वड्डा मान और सब तो वड्डी संतुष्टि इस आपदा दे समय लोकां ने जदों मैं पहले दिन करियाने दीआं दुकानां जा के खुलवाईआं सी मजबूरी 'च मैनूं निकलना पिया कुछ कौंसलां दे घरे लोक गए उहनां नूं खाने दी जरूरत सी और पर्पस डिफीट हुंदा सी जिहड़ा मकसद है लॉकडाउन दा ओह हारदा सी जे लोक सड़कां ते उतरे आउंदे इस औखी घड़ी दे विच जिहड़ा मेरे ईमान दे उत्ते जिहड़ा मेरी ईमानदारी दे उत्ते लोकां ने विश्वास किया मैं तुहानू दस नहीं सकदा लाइन ला के लोकां ने किसी ने 5 लाख किसी ने 10 लाख किसी ने 3 लाख किसी ने 4 लाख 5 पैसे नहीं खर्चे होने दिते ते लोकी कहिंदे आ कि इलैक्शन 4 करोड़ 'च लड़े जाते हैं कोई कहिंदा 3 'च लड़े जाते हैं मैं कहना जिदा लोग इलैक्शन लड़ाते हैं उदा ही लोगों ने कतार च खड़े होके करीब करीब 1.25 करोड़ के लागे तागे सरकार ने 2300 नीले कार्ड जोड़े साडे कॉन्स्टिट्यूएंसी के 2300 नीले कार्ड उन्होंने पहले सट्टे कणक भेजी करीब 90,000 बंदे कवर हो गए 8,000 परिवारों नू सरकार ने अनाज भेजा ਇਹ ਵਕਤ ਇਹੋ ਜਿਹਾ ਸੀਗਾ ਕਿ ਸਰਕਾਰ ਦਾ ਸਹਿਯੋਗ ਕਰਨ ਦਾ ਟਾਈਮ ਸੀ 1.25 ਲੱਖ ਲੋਕਾਂ ਤੋਂ ਉੱਤੇ ਕਰੀਬ ਕਰੀਬ 1.25 ਲੱਖ ਤੋਂ 1.5 ਲੱਖ ਲੋਕਾਂ ਨੂੰ 11 ਬੇਲੀਆਂ ਨੇ ਔਰ ਸਾਡੀ ਟੀਮ ਜਿਹਦੇ ਵਿੱਚ ਸੋਨੂ ਜਿਹਦੇ ਵਿੱਚ ਮੈਂ ਜੇ ਨਾਮ ਨਾ ਲਵਾਂ ਸੋਡੀ ਗੌਰਵ ਹੈ ਜੀ ਸੰਦੀਪ ਇਹਨਾਂ ਲੋਕਾਂ ਨੇ ਪੱਲਿਓਂ 10-10, 15-15 ਲੱਖ ਹਾਲਾਂਕਿ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜਿਹੜਾ ਮੈਨੂੰ ਐਕਿਊਪ੍ਰੈਸ਼ਰ ਕਰਨ ਵਾਲਾ ਨਾ ਉਹਦੀ 15,000 ਤਨਖਾਹ 25,000 ਪੱਲਿਓਂ ਪਾ ਕੇ ਉਹਨੇ ਦੇਤੇ ਸੋ ਪੰਜਾਬ ਦੇ ਵਿੱਚ ਜਿਹੜੀ ਇਹ ਲੰਗਰ ਦੀ ਪ੍ਰਥਾ ਪੰਜਾਬ ਦੇ ਲੋਕਾਂ ਦੀ ਆਸਥਾ ਪੰਜਾਬ ਦੇ ਲੋਕਾਂ ਦੀ ਵੰਡ ਛਕਣ ਦੀ ਜਿਹੜੀ ਭਾਵਨਾ ਹੈ ਮੈਂ ਉਹਨੂੰ ਸਲਾਮ ਕਰਦਾ ਸਾਫਾ ਧਰਤੀ 'ਤੇ ਲਾ ਕੇ ਉਹਨੂੰ ਨਮਨ ਕਰਦਾ ਕਿ ਅੱਜ ਵੀ ਇਹ ਗੱਲ ਪ੍ਰਮਾਣਿਤ ਹੋ ਗਈ ਔਰ ਬੜੀ ਸੰਤੁਸ਼ਟੀ ਵਾਲੀ ਹੈ ਕਿ ਜੇ ਬੰਦਾ ਇਮਾਨਦਾਰ ਹੋਵੇ ਅਤੇ ਜੇ ਬੰਦੇ ਦੇ ਪੱਲੇ ਕਿਰਦਾਰ ਹੋਵੇ ਤਾਂ ਲੋਕ ਉਹਨੂੰ ਸੋਸ਼ਲ ਸਰਵਿਸ ਲੋਕ ਉਹਨੂੰ ਲੋਕ ਸੇਵਾ ਦਾ ਜ਼ਰੀਆ ਬਣਾਉਣ ਨੂੰ ਤਿਆਰ ਹੁੰਦੇ ਔਰ ਲੋਕ ਮੇਰੇ ਇੱਕ ਦੋਸਤ ਨੇ ਮੈਨੂੰ ਫੋਨ ਕੀਤਾ ਕਹਿੰਦਾ ਮੇਰਾ ਫਾਦਰ ਇਨ ਲੋ ਕਹਿੰਦਾ ਵੀ ਸਿੱਧੂ ਨੂੰ 2 ਲੱਖ ਭੇਜ ਦਿਓ ਉਹ ਕਹਿੰਦਾ ਜੀ ਤੁਸੀਂ ਮੋਹਾਲੀ ਰਹਿੰਦੇ ਹੋ ਵੀ 2 ਲੱਖ ਇੱਥੇ ਲਾ ਦਿੰਦੇ ਹਾਂ ਕਹਿੰਦਾ ਨਹੀਂ ਯਾਰ ਉਹਨੂੰ ਭੇਜ ਦੇ ਵਧੀਆ ਨਹੀਂ ਦਊ ਪਤਾ ਹੈ ਵੀ ਪਹੁੰਚ ਪਹੁੰਚਾ ਦੂਗਾ
ਅਸੀਂ ਆਪਦੇ ਕੋਲ ਕੁਛ ਨਹੀਂ ਲਿੱਤਾ, ਸਿੱਧਾ ਜਿਹੜੀ ਰਾਸ਼ਨ ਦੀ ਦੁਕਾਨ ਹੈ ਉੱਥੇ ਹੀ ਇਹ ਸਾਰੇ ਪੈਸੇ ਗਏ, ਉੱਥੋਂ ਹੀ ਸਿੱਧਾ ਸਮਾਨ ਸਪਲਾਈ ਹੋਇਆ। ਔਰ ਮੈਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਅੱਜ ਇਸ ਗੱਲ 'ਤੇ ਖੁਸ਼ ਹਾਂ ਕਿ ਇਹ 15 ਸਾਲ ਹੋ ਗਏ, ਇਹ ਭਰੋਸਾ ਜਿਹੜਾ ਲੋਕਾਂ ਦਾ ਮੈਨੂੰ ਉਹਨਾਂ 'ਚ ਪਰਮੇਸ਼ੁਰ ਦਿੰਦਾ ਇਹ ਟੁੱਟਿਆ ਨਹੀਂ। ਔਰ ਇਹ ਗੱਲ ਫਿਰ ਪ੍ਰਮਾਣਿਤ ਹੋ ਗਈ ਕਿ ਜੇ ਕ੍ਰੈਡੀਬਿਲਿਟੀ ਹੋਵੇ, ਇਮਾਨਦਾਰੀ ਹੋਵੇ, ਲੋਕ ਤੁਹਾਨੂੰ ਜ਼ਰੀਆ ਬਣਾਉਂਦੇ ਆ ਲੋਕ ਸੇਵਾ। ਲੋਕ ਕਹਿੰਦੇ ਇਲੈਕਸ਼ਨ 1-5 ਕਰੋੜ 'ਚ ਲੜਿਆ ਜਾਂਦਾ, 4 ਕਰੋੜ 'ਚ ਲੜਿਆ ਜਾਂਦਾ। ਮੈਂ 6 ਇਲੈਕਸ਼ਨ 50 ਲੱਖ 'ਚ ਲੜਤੇ, ਮੈਂ ਆਪਦੇ ਪੱਲਿਓਂ ਲਾਏ ਨਹੀਂ, ਲੋਕਾਂ ਨੇ ਲਾਤੇ, ਆਪ ਹੀ ਲੜਤੇ। ਅੱਜ ਵੀ ਇਸ ਆਪਦਾ ਦੇ ਵਿੱਚ ਮੈਂ ਹੈਰਾਨ ਹਾਂ। ਔਰ ਮੈਂ ਫਿਰ ਹੱਥ ਬੰਨ੍ਹ ਕੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਸ ਕੌਂਸਟੀਚੁਐਂਸੀ ਦੇ ਅੱਜ ਤੁਸੀਂ ਦੇਖੋ ਆ ਬਰਗਾੜੀਆ ਮੁੰਡਾ, ਸਾਲ ਪਹਿਲਾਂ ਮੈਂ ਇਹਨਾਂ ਨੂੰ ਮਿਲਣ ਗਿਆ ਸੀ, ਰੁਪਿੰਦਰ ਅਤੇ ਭਰਾ ਇਹਦਾ ਜਸਵਿੰਦਰ, ਇਹਦੇ 'ਤੇ ਸ਼ਿੱਦਤ ਹੋਈ ਜਾਣਾ ਤਾਂ ਮੈਨੂੰ ਚਾਹੀਦਾ ਸੀ ਇਹਨਾਂ ਦੇ ਨਾ ਸੂਰ ਦੇ ਉੱਤੇ ਮੱਲਮ ਪਾਉਣ, ਲੇਕਿਨ ਇੱਥੇ ਖੜੋਤੇ ਅੱਜ 500 ਤੋੜੇ ਲੈ ਕੇ ਆਏ, ਖਾਲਸਾ ਜੀ ਨਾਲ ਲੈ ਕੇ ਆਇਆ, 15-20 ਬੰਦੇ ਇਹਨਾਂ ਨੂੰ ਖਾਣਾ ਚੁਕਾਇਆ। ਮੈਂ ਕਿਹਾ ਕਿਉਂ, ਕਹਿੰਦੇ ਜੀ ਇੱਥੇ ਅਸੀਂ 500 ਪਰਿਵਾਰਾਂ ਦੇ ਲਈ ਰਾਸ਼ਨ ਲੈ ਕੇ। ਅਤੇ ਅੱਖਾਂ ਭਰਦੀਆਂ, ਜਿੱਥੇ ਵਿਸ਼ਵਾਸ ਹੁੰਦਾ ਨਾ ਉੱਥੇ ਸਫਲਤਾ ਦੇ ਨਾਲ ਸੰਤੁਸ਼ਟੀ ਹੁੰਦੀ, ਬੜਾ ਸੰਤੁਸ਼ਟ ਆ। ਔਰ ਸਭ ਦਾ ਧੰਨਵਾਦ ਕਰਦਾ। ਸਰਕਾਰ ਨੇ ਹੁਣ ਸਾਡੇ ਤੋਂ ਲਿਸਟ ਮੰਗੀ ਹੈ ਕਿ ਪ੍ਰਵਾਸੀ ਕਿੱਥੇ ਰਹਿੰਦੇ ਆ, ਕੌਂਸਲਾਂ ਰਾਹੀਂ ਲਿਸਟ। ਅਸੀਂ ਇੱਕ ਵਾਰ ਕੌਂਸਟੀਚੁਐਂਸੀ ਭੁਗਤਾਤੀ ਹੈ ਅਤੇ ਦੂਜਾ ਰਾਊਂਡ ਆ, ਕੱਲ੍ਹ ਤੱਕ 20,000 ਬੰਦਿਆਂ ਨੂੰ ਰਾਸ਼ਨ ਪਹੁੰਚਾ ਦਿਓ। ਲੇਕਿਨ ਸਰਕਾਰ ਨੇ ਜੋ ਸਾਡੇ ਤੋਂ ਮੰਗੀ ਹੈ, ਇੱਕ ਇੱਕ ਕੌਂਸਲਰ ਨੂੰ ਕਹਿ ਦਿੱਤਾ ਕਿ ਜਿੰਨਿਆਂ ਦੀ ਲਿਸਟ ਆ ਉਹ ਦਿਓ, ਜੇ ਸਰਕਾਰ ਡਾਇਰੈਕਟ ਦੇਣਾ ਚਾਹੁੰਦੀ ਹੈ ਅਸੀਂ ਵਿਭਾਗੀ ਸਮਝਾਂਗੇ। ਇਹਨਾਂ ਦਾਨੀਆਂ ਨੇ ਇੱਕ ਵੱਡੀ ਰਕਮ ਇਕੱਠੀ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਲਗਾਈ ਕਿ ਉਹ ਰਾਸ਼ਨ ਜ਼ਰੂਰਤਮੰਦਾਂ ਤੱਕ ਪਹੁੰਚਾਉਣ। ਤੁਹਾਨੂੰ ਦੱਸ ਦਈਏ ਕਿ 1 ਸਾਲ ਤੋਂ ਵੱਧ ਸਮਾਂ ਸਿੱਧੂ ਮੀਡੀਆ ਤੋਂ ਦੂਰੀ ਬਣਾ ਕੇ ਹੀ ਰੱਖ ਰਹੇ ਸਨ। ਇਸ ਦੌਰਾਨ ਸਿੱਧੂ ਜਿੱਥੇ ਕਿਤੇ ਵੀ ਜਾਂਦੇ ਸਨ, ਮੀਡੀਆ ਵਾਲੇ ਉਹਨਾਂ ਦੇ ਪਿੱਛੇ ਪਿੱਛੇ ਜਾਂਦੇ ਸਨ ਅਤੇ ਉਹਨਾਂ ਤੋਂ ਸਵਾਲ ਕਰਦੇ ਸਨ, ਪਰ ਸਿੱਧੂ ਉਹਨਾਂ ਤੋਂ ਕੰਨੀ ਕਤਰਾਉਂਦੇ ਰਹੇ ਅਤੇ ਉਹਨਾਂ ਤੋਂ ਦੂਰੀ ਬਣਾ ਕੇ ਹੀ ਚੱਲਦੇ ਰਹੇ। ਖੈਰ, ਕਰੀਬ 1 ਸਾਲ ਬਾਅਦ ਸਿੱਧੂ ਦੀ ਪੱਤਰਕਾਰ ਮਿਲਣੀ ਤੋਂ ਬਾਅਦ ਇਹ ਆਸ ਕੀਤੀ ਜਾ ਰਹੀ ਸੀ ਕਿ ਸਿੱਧੂ ਹੁਣ ਐਕਟਿਵ ਹੋ ਜਾਣਗੇ, ਪਰ ਸਿੱਧੂ ਹੁਣ ਵੀ ਬੜੀ ਖਾਮੋਸ਼ੀ ਅਤੇ ਸਾਵਧਾਨੀ ਨਾਲ ਅੱਗੇ ਵੱਧ ਰਹੇ ਨੇ। ਇਹ ਗੱਲ ਵੱਖਰੀ ਹੈ ਕਿ ਉਹਨਾਂ ਦੀ ਹਰ ਐਕਟੀਵਿਟੀ ਵੱਡੀ ਖਬਰ ਜ਼ਰੂਰ ਬਣ ਜਾਂਦੀ ਹੈ। ਹੁਣ ਸਿੱਧੂ ਮੀਡੀਆ ਨਾਲ ਗੱਲਬਾਤ ਤਾਂ ਕਰ ਰਹੇ ਨੇ, ਪਰ ਉਹ ਗਿਣੇ ਚੁਣੇ ਪੱਤਰਕਾਰਾਂ ਨਾਲ ਹੀ ਅਤੇ ਗਿਣੇ ਚੁਣੇ ਮੀਡੀਆ ਹਾਊਸਿਸ ਨਾਲ ਹੀ ਗੱਲਬਾਤ ਕਰ ਰਹੇ ਨੇ। ਸਿੱਧੂ ਦੀ ਇਸ ਸਟ੍ਰੈਟਜੀ ਪਿੱਛੇ ਕੀ ਕਾਰਨ ਹੈ, ਇਹ ਫਿਲਹਾਲ ਇੱਕ ਪਹੇਲੀ ਹੀ ਬਣਿਆ ਹੋਇਆ। ਨਿਊਜ਼ ਡੈਸਕ ਤੋਂ ਬਿਊਰੋ ਰਿਪੋਰਟ। ਸਾਬਕਾ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ 12 ਮਾਰਚ 2020 ਨੂੰ ਕਰੀਬ 2.5 ਮਹੀਨੇ ਪਹਿਲਾਂ ਆਪਣਾ ਯੂਟਿਊਬ ਚੈਨਲ ਸ਼ੁਰੂ ਕੀਤਾ। ਉਹਨਾਂ ਇਸਦਾ ਨਾਂ ਰੱਖਿਆ ਜਿੱਤੇਗਾ ਪੰਜਾਬ। ਇਹ ਚੈਨਲ ਸ਼ੁਰੂ ਕਰਨ ਸਮੇਂ ਸਿੱਧੂ ਨੇ ਲਿਖਿਆ, ਬਾਬੇ ਦੀ ਰਾਹ ਸਾਡੀ ਰਾਹ, ਭਾਵ ਪਹਿਲੀ ਪਾਤਸ਼ਾਹੀ ਨੂੰ ਸਮਰਪਿਤ ਕਰਦੇ ਹੋਏ ਉਹਨਾਂ ਨੇ 17 ਲਿਖੀਆਂ। ਇਸ ਦੇ ਨਾਲ ਹੀ ਭਾਰਤੀ ਸੰਸਕ੍ਰਿਤੀ ਦਾ ਅਹਿਮ ਫਲਸਫਾ ਮਹਾਂ ਉਪਨਿਸ਼ਦ ਤੋਂ ਲਿਆ ਹੋਇਆ ਸ਼ਲੋਕ ਵਸੁਧੈਵ ਕੁਟੁੰਬਕਮ ਇਹ ਵੀ ਲਿਖਿਆ, ਜਿਸ ਤੋਂ ਭਾਵ ਹੈ ਸਾਰਾ ਸੰਸਾਰ ਹੀ ਇੱਕ ਪਰਿਵਾਰ ਹੈ। ਪਿਛਲੇ 2 ਮਹੀਨੇ ਤੋਂ ਵੱਧ ਸਮਾਂ ਬੀਤਣ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਦੇ ਯੂਟਿਊਬ ਚੈਨਲ ਜਿੱਤੇਗਾ ਪੰਜਾਬ 'ਤੇ ਹੁਣ ਤੱਕ ਸਿਰਫ 34,200 ਸਬਸਕ੍ਰਾਈਬਰਸ ਹੀ ਹੋਏ ਨੇ। ਸਿੱਧੂ ਨੇ ਆਪਣੇ ਸ਼ੁਰੂਆਤੀ ਵੀਡੀਓ ਵਿੱਚ ਦੱਸਿਆ ਸੀ ਕਿ ਉਹ ਆਮ ਲੋਕਾਂ ਨਾਲ ਸਿੱਧਾ ਰਾਬਤਾ ਕਾਇਮ ਕਰਨ ਲਈ ਆਪਣੇ ਯੂਟਿਊਬ ਚੈਨਲ ਦੀ ਸ਼ੁਰੂਆਤ ਕਰ ਰਹੇ ਨੇ। ਸ਼ੁਰੂਆਤ ਵਿੱਚ ਬੇਸ਼ੱਕ ਸਿੱਧੂ ਨੂੰ ਚੰਗਾ ਹੁੰਗਾਰਾ ਮਿਲਿਆ, 34,000 ਸਬਸਕ੍ਰਾਈਬਰਸ ਦੀ ਗਿਣਤੀ ਕੋਈ ਜ਼ਿਆਦਾ ਵੱਡੀ ਨਹੀਂ ਕਹੀ ਜਾ ਸਕਦੀ। ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਯੂਟਿਊਬ ਚੈਨਲ 'ਤੇ ਹੁਣ ਤੱਕ 17 ਤੋਂ 18 ਵੀਡੀਓ ਹੀ ਅਪਲੋਡ ਕੀਤੇ ਨੇ, ਭਾਵ ਪਿਛਲੇ 60 ਦਿਨਾਂ ਵਿੱਚ ਸਿੱਧੂ ਨੇ ਆਪਣੇ ਇਸ ਚੈਨਲ 'ਤੇ 18 ਦੇ ਕਰੀਬ ਵੀਡੀਓ ਅਪਲੋਡ ਕੀਤੇ ਨੇ। ਯੂਟਿਊਬ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ 'ਤੇ ਇੱਕ ਹੋਰ ਬੇਹੱਦ ਪ੍ਰਸਿੱਧ ਪਲੇਟਫਾਰਮ ਟਿਕਟੌਕ 'ਤੇ ਆਪਣੀ ਐਂਟਰੀ ਕੀਤੀ। ਉਹ ਇਸ ਮਹੀਨੇ ਦੀ 12 ਤਾਰੀਖ ਨੂੰ ਨਵਜੋਤ ਸਿੰਘ ਸਿੱਧੂ ਨੇ 12 ਮਈ 2020 ਨੂੰ ਟਿਕਟੌਕ 'ਤੇ ਆਪਣੀ ਸ਼ਾਨਦਾਰ ਐਂਟਰੀ ਕੀਤੀ। ਜ਼ਰਾ ਵੇਖੋ ਸਿੱਧੂ ਨੇ ਆਪਣੀ ਪਹਿਲੀ ਟਿਕਟੌਕ ਵੀਡੀਓ ਵਿੱਚ ਕੀ ਕਿਹਾ। ਲਓ ਗੁਰੂ ਹੋ ਜਾਓ ਸ਼ੁਰੂ, ਆ ਰਿਹਾ ਮੈਂ ਟਿਕਟੌਕ 'ਤੇ ਟੁਰਨ। ਆਪਣੀ ਦੂਜੀ ਵੀਡੀਓ ਵਿੱਚ ਸਿੱਧੂ ਨੇ ਆਪਣੇ ਸ਼ਾਇਰਾਨਾ ਅੰਦਾਜ਼ ਵਿੱਚ ਆਪਣੇ ਚਾਹਣ ਵਾਲਿਆਂ ਨੂੰ ਆਪਣੇ ਨਾਲ ਜੁੜਨ ਲਈ ਅਪੀਲ ਕੀਤੀ। ਸਿੱਧੂ ਦੀ ਇਹ ਅਪੀਲ ਵੀ ਬੜੀ ਸ਼ਾਇਰਾਨਾ ਸੀ। ਇਸ ਵੀਡੀਓ ਨੂੰ
12,28,000 तो वध लोगों ने लाइक किया है। परिंदों को मंजिल मिलेगी हमेशा, ये फैले हुए उनके पंख बोलते हैं, वही लोग रहते हैं खामोश अक्सर जमाने में जिनके हुनर बोलते हैं। मंजिल मकसूद डेस्टिनेशन टिकटॉक, खोल लो अपने फोन, फॉलो करो, सही जगह पहुंचो, नवजोत सिंह सिद्धू ऑफिशियल, पहुंचो टिकाने मित्रों, इंतहा हो गई इंतजार की, आई ना कुछ खबर मेरे यार की, सुनया यारो आ जाओ फिर। पिछले दो हफ्ते दौरान टिकटॉक ते सिद्धू ने अपने 17 वीडियो अपलोड किए ने, इन्हां विचों 13 वीडियो सिद्धू दे यूट्यूब चैनल जीतेगा पंजाब नाल संबंधित ने। हुण तक सिद्धू दे टिकटॉक ते 82,000 फॉलोअर्स हो चुके ने। टिकटॉक ते जल्दी ही सिद्धू 1,00,000 फॉलोअर्स हासिल करन जा रहे ने। सिद्धू दी नौजवानां नाल जुड़न दा टिकटॉक वाला फॉर्मूला फिलहाल कामयाब हुंदा दिखाई दे रहा है। सिर्फ दो हफ्तियां विच ही उन्हां ने अपने नाल 82,000 फॉलोअर्स नूं जोड़ के ये साबित करन दी कोशिश कीती है कि ओह नौजवानां ते वी उन्नी ही पकड़ रखते ने जिन्नी की होर लोकां दे नाल। वैसे सिद्धू दी लोकप्रियता नूं वेखते हुए ये गिनती कोई ज़्यादा वड्डी नहीं कही जा सकती, क्योंकि सिद्धू दे चाहण वाले देश ही नहीं विदेश विच भी वड्डी गिनती विच मौजूद ने। इन्हां विच क्रिकेट जगत नाल जुड़े लोग, फिल्म जगत, सियासत ते समाज सेवा नाल जुड़े हुए लोग भी शामिल मन्ने जा रहे ने। वेखना होवेगा कि नवजोत सिंह सिद्धू टिकटॉक ते 1,00,000 दा अंकड़ा कदों हासिल करदे ने। न्यूज़ डेस्क तों ब्यूरो रिपोर्ट। साडा हर एक प्रोग्राम वेखण ते साडे नाल जुड़न लई सबस्क्राइब करो चैनल पंजाबी ते नोटिफिकेशन लई बैल आइकन वाले बटन ते क्लिक करो।